ऐसा भेजी पैगंबर कोई तरही पर जावे लग पे करन बलई का स्वामी और लालो मर गयो दा एने कोई हमदर्दी हमी आज लखा पाको ही जांबे हक पर आया खोई सांजा सब दुनिया दा ऐसा भेज पैगंबर कोई यादर कटना दा पैंदार आला चार च फेरे सजदे किते किते आदर बार सत जुगी तेरे आशगिरनी ब्रह्म सभा जिथो मेरे नाम खुश होई सांझा सब दुनिया दा ऐसा भेज पैगंबर कोई अरे गे सतसंगी पितगा मार कलूड़े अकला अरे गे सतसंगी पितगा मार कलूड़े अकला जा रौन कठे क्यों ते जा फिर सुन ड्रामे नकला नकदिया की ताने लाती जमा शर्म दी लोई सांझा सब दुनिया दा ऐसा भेज पैगंबर कोई मन मारी फिल्माने सांझा सब दुनिया दा ऐसा भेज पैगंबर कोई सतसंग में प्यार नहीं ना कोई नाम सिमरदा साईया तो तेन ना कोई सांझा सब दुनिया दा ऐसा भेज पैगंबर कोई प्यारी धरती ने परमात्मा दे चरणा च धाहा मार के अपना दुख रोया कह लगे हे अकाल पुरख परमात्मा हे निरंकार वाहिगुरु मेरे उत्ते इन्ने जुल्म हो रहे आ जो मैथों चले नहीं जाते मैथों सहन नहीं होंगे जे तू हुण मेरी पुकार ना सुनी अपना दुख रोया कल मल होई मेघ ने अरदास करे लिव लाए सच्चे सुनिया कन दे धीरक देवा सहज सुभाए परमात्मा धरती की पुकार सुन रहे है अरदास सुन रहे है जोधड़िया सुन रहे ते धरती कह रही है सच्चे पातशाह अगे मैं जदों भी किसी समय मेरे ते जुल्म होया पापी लोग पैदा होए मैं अरदास की तू प्रवान करता रहा सच्चे पातशाह जे मैं सतयुग की गल करा हरनाक्ष वर्गे हरन कश्यप वर्गे मेरे उत्ते दैत मलेश पुत्री दे पैदा होए मेरे उत्ते जुल्म कीते हरनाक्ष वर्गिया ने रब दा नां लैण वाले प्रहलाद भगत नूं बंदी बना लिया और पत्ते थंबां दे नाल जफ्फियां पाउण वास्ते मजबूर कर दिता मैं अरदास कीती तेरे भगत ने अरदास कीती तू नरसिंह दा रूप धारण करके हरनाक्ष तों मैनूं मुक्त कर दिता जे सच्चे पातशाह हरन कश्यप की गल करा जिहड़ा मैनूं इक गेंद भी नहीं आई इक खुद्दे भी नहीं आई धरती नूं उठा के पताल च लै गया ते धरती ते लोक जीव जंतु सारे प्रहलाद उठे मैं अरदास कीती ते सच्चे पातशाह तू बैराग दा रूप धारण करके मैनूं पताल चों कढ के लैके आया ते फिर पाणी ते अस्थिर कीता ते सच्चे पातशाह जे मैं त्रेते युग दी गल करां उदों वी मैं तेरे चरणां च रोई अरदास कीती जदों रावण वर्गे बाली वर्गे जालम लोक मेरे उत्ते पैदा होए जुल्म करन लगे ते तू 14 कलश पूर्ण राम बन के मेरे उत्ते अवतार लैके आया ते द्वापर युग दे विच कंस वर्गे पापी होए पैदा जुल्म करन लगे मैं अरदास कीती तू कृष्ण बन के आ गया पर अज इक रावण नी इक कंस नी इक बाली नी इक हरनाक्ष नी सच्चे पातशाह बहुत ही जिहड़ी दुनिया राजे महाराजे प्रजा उत्ते जुल्म ढा रहे आ मलेश मुक्ति दे हो गए आ राखी करने वाली बाड़ जद खेती खाण लगे ओ जद राजे दे जुल्मां तों परजा करलाण लगे रोंदे होए लचार जदों ना लोक वराउंदे आ फिर उदों रब दे भेजे अवतार पैगंबर धरती दा दुख हर लई इस दुनिया ते आउंदे आ धरती ने अरदास कीती धाह मार के ते दर्दे आई दुखियारी धरती नूं अकाल पुरख परमात्मा ने मोड़ के त्रवास धीर इनियां बेनतियां रोडे वाली जत्थे दियां प्रवान करो वाहिगुरु जी का खालसा वाहिगुरु जी की फतेह सरदार हरभजीत सिंह सानव सरदार बसंत सिंह
ਭਾਈ ਮਨਦੀਪ ਸਿੰਘ ਉਰਫ ਸਤਨਾਮ ਸਿੰਘ ਸਨ ਆਫ ਸਰਦਾਰ ਸੁਖਦੇਵ ਸਿੰਘ ਜੀ ਜਥੇਦਾਰ ਸਾਹਿਬ ਤੇ ਭਾਈ ਸੁਖਮੰਦਰ ਸਿੰਘ ਸਨ ਆਫ ਬਲਦੇਵ ਸਿੰਘ ਜੀ ਪਿੱਪਲਾਲ ਤੇ ਮਹਾਰਾਜ ਦੀ ਕਿਰਪਾ ਸਦਕਾ ਭਾਈ ਪਰਮਜੀਤ ਸਤਨਾਮ ਤੇ ਸੁਖਮੰਦਰ ਸਿੰਘ ਇਹ ਤਿੰਨੇ ਬੱਚੇ ਭਾਈ ਮਨੀਮੀ ਕਰ ਰਹੇ ਆ ਮੌਕੇ ਤੇ ਤਿੰਨਾਂ ਨੇ ਰਾਇ ਮਸ਼ਵਰਾ ਕਰਕੇ ਬੇਨਤੀ ਕੀਤੀ ਸੀ ਤੇ ਪਾਲਕੀ ਸਾਹਿਬ ਦੀ ਸੇਵਾ ਕੀ ਅਸੀਂ ਕਰਾਂਗੇ ਸੋ ਮਹਾਰਾਜ ਕਿਰਪਾ ਕਰਨ ਚੜ੍ਹਦੀ ਕਲਾ ਬਖਸ਼ਣ ਭਾਈ ਪਰਮਜੀਤ ਸਿੰਘ ਭਾਈ ਮਨਦੀਪ ਸਿੰਘ ਅਤੇ ਸਰਦਾਰ ਸੁਖਮੰਦਰ ਸਿੰਘ ਜੀ ਨੂੰ ਤੇ ਹੋਰ ਸਾਧ ਸੰਗਤ ਜੀ ਜਿਨ੍ਹਾਂ ਸੰਗਤਾਂ ਨੇ ਦਾਨ ਪੁੰਨ ਭੇਜਿਆ ਉਹਨਾਂ ਦੇ ਨਾਮ ਸਰਦਾਰ ਨਾਰ ਸਿੰਘ ਜੀ ਸਾਨੂੰ ਸਰਦਾਰ ਬੇਰ ਸਿੰਘ ਜੀ 50,000 ਰੁਪਇਆ ਆਪ ਜੀ ਸਰਵਣ ਕਰ ਚੁੱਕੇ ਹੋ ਸ਼ਮਸ਼ਾਨ ਭੂਮੀ ਦੀ ਸੇਵਾ ਵਾਸਤੇ ਭਾਈ ਬਲਜੀਤ ਸਿੰਘ ਜੀ ਸਾਨੂੰ ਸਰਦਾਰ ਨੱਥਾ ਸਿੰਘ ਜੀ ਬਰਾੜ ਸਾਹਿਬ 1100 ਰੁਪਇਆ ਗੁਰਦੇਵ ਸਿੰਘ ਸਾਨਵ ਜੌਨ ਸਿੰਘ ਜੀ 50 ਰੁਪਏ ਮੇਹਰ ਸਿੰਘ ਸਾਨਵ ਕਰਤਾਰ ਸਿੰਘ ਜੀ 100 ਰੁਪਇਆ ਅਜੋਲ ਸਿੰਘ ਮੇਹਰ ਸਿੰਘ 100 ਰੁਪਇਆ ਬਸੰਤ ਸਿੰਘ ਮੇਹਰ ਸਿੰਘ 100 ਰੁਪਇਆ ਸੂਬਾ ਸਿੰਘ ਸਾਨਵ ਮੁਖਤਿਆਰ ਸਿੰਘ ਜੀ 100 ਰੁਪਇਆ ਨਛੱਤਰ ਸਿੰਘ ਸਾਨਵ ਠਾਕਰ ਸਿੰਘ ਜੀ 50 ਰੁਪਏ ਸੁਰਜੀਤ ਸਿੰਘ ਹਾਕਮ ਸਿੰਘ 100 ਰੁਪਇਆ ਜੀਤ ਸਿੰਘ ਗੁਰਦੇਵ ਸਿੰਘ 100 ਰੁਪਇਆ ਤੇਜ ਸਿੰਘ ਸਾਨਵ ਅਰਜਨ ਸਿੰਘ ਜੀ 100 ਰੁਪਇਆ ਤੇ ਸਰਦਾਰ ਵਕੀਲ ਸਿੰਘ ਸਾਨਵ ਸਰਦਾਰ ਗੁਰਦੇਵ ਸਿੰਘ ਕਮੇਟੀ ਮੈਂਬਰ ਸਾਹਿਬ 1100 ਰੁਪਇਆ ਭਾਈ ਜਗਰੂਪ ਸਿੰਘ ਸਾਨਵ ਸਰਦਾਰ ਬੇਰ ਸਿੰਘ ਜੀ ਕਮੇਟੀ ਮੈਂਬਰ ਸਾਹਿਬਾਨ 1100 ਰੁਪਇਆ ਬਚਿੱਤਰ ਸਿੰਘ ਗੁਰਦੇਵ ਸਿੰਘ ਜੀ 100 ਰੁਪਇਆ ਅਜਾਜ ਸਿੰਘ ਅਜਮੇਰ ਸਿੰਘ 50 ਰੁਪਏ ਸਰਦਾਰ ਬਲਵਿੰਦਰ ਸਿੰਘ ਸਾਨਵ ਸਰਦਾਰ ਅਜਮੇਰ ਸਿੰਘ ਜੀ 2100 ਰੁਪਇਆ ਕੁਲਵੰਤ ਸਿੰਘ ਅਜਮੇਰ ਸਿੰਘ 100 ਰੁਪਇਆ ਬਸੰਤ ਸਿੰਘ ਮੇਜਰ ਸਿੰਘ ਜੀ 100 ਰੁਪਇਆ ਸਰਦਾਰ ਗੁਰਜ ਸਿੰਘ ਸਾਨਵ ਅਰਜਨ ਸਿੰਘ ਜੀ 100 ਰੁਪਇਆ ਸਰਬਜੀਤ ਸਿੰਘ ਸਾਨਵ ਕਰਨੈਲ ਸਿੰਘ ਜੀ 50 ਰੁਪਏ ਸਰਦਾਰ ਗੁਰਜਰ ਸਿੰਘ ਜੀ ਸਾਨਵ ਸਰਦਾਰ ਗੁਰਦੇਵ ਸਿੰਘ ਜੀ 100 ਰੁਪਇਆ ਸੋ ਇਹਨਾਂ ਗੁਰਮੁਖਾਂ ਦੀ ਭਾਈ ਸੇਵਾ ਆਈ ਹੈ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਤੀਸਰੇ ਪੜਾਅ ਵਾਲੇ ਗੁਰਮੁਖ ਵੀਰਾਂ ਦਾ ਸਾਰੀਆਂ ਸੰਗਤਾਂ ਦਾ ਕਿਰਤਾਨ ਕੋਟ ਧੰਨਵਾਦ ਤੇ ਅੱਜ ਦੇ ਇਸ ਮਹਾਨ ਨਗਰ ਕੀਰਤਨ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਸੋ ਇਸ ਸਮੇਂ ਨਗਰ ਕੀਰਤਨ ਚੌਥੇ ਪੜਾਅ ਦੀ ਪ੍ਰਵਾਨਗੀ ਵੱਲ ਪ੍ਰਬੰਧਕਾਂ ਨੂੰ ਬੇਨਤੀ ਕਰੀਏ ਕਿ ਨਗਰ ਕੀਰਤਨ ਰਵਾਨਾ ਕਰਨ ਦੀ ਕਿਰਪਾਲਤਾ ਕਰੋ ਜੀ ਸੰਗਤਾਂ ਨੂੰ ਬੇਨਤੀ ਹੈ ਖਾਸ ਕਰਕੇ ਬੇਬੀਆਂ ਭੈਣਾਂ ਨੂੰ ਗੱਤਕੇ ਵਾਲੇ ਵੀਰਾਂ ਨੂੰ ਬੇਨਤੀ ਜੇ ਗੁਰਪ੍ਰੀਤ ਜੇ ਟਰਾਲੀ ਗਾਂਹ ਕਰ ਦਈਏ ਆਪਾਂ ਕੀਤੀ ਜਾਵੇ
ਕੀਤੀ ਜਾਂਦੀ ਪ੍ਰਬੰਧਕ ਵੀਰਾਂ ਨੂੰ ਕਿ ਜਿੰਨੇ ਜਿੰਨੇ ਸੰਗਤਾਂ ਨੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨੇ ਮੱਥਾ ਟੇਕਣਾ ਹੈ ਆਰਾਮ ਦੇ ਨਾਲ ਰੋਕ ਕੇ ਪਾਲਕੀ ਸਾਹਿਬ جس قوم دے مرد دلیر ہوندے کون پوچھدا اے گدڑ تے کانوں قید پنجرے وچ بند تے شیر ہوندے قید پنجرے وچ بند بھج تے شیر ہوندے میرا سر چپدا تے تیری خدائی نو بیت گئے جگ انیکا دنیا بنائی نو کر دینے جیو جانت سب تیری وڈیائی نو ترتی اکاش کھلارے دیکھے بن کندا تو میں تا حیران مالکا تیرے رنگا تو تیرا کوئی انت نہ آوے لکھا پاتال بنائے لکھا اکاش تو کیڑے تنگ نال بنائی آپے دن رات تو سورج تے چند بنا کے کیتا پرگاش تو تیرا دس لکھا کے سکھ دا اوتار میں دنیا بنان والیا تیتھوں بلہار میں دنیا نو سجن والیا تیتھوں بلہار میں کتھے تے بہ کے داتیا کٹیا سنسار نو ہر ایک دی وکرو وکری کاٹتا ہار نو لتاں بے انت لاتیا کیڑے چمیار نو ترتے کے جیو وچارے دیکھے بن تنگا تو میں تا حیران مالکا تیرے رنگا تو تیرا کوئی انت نہ آئے نقشے میں کرتے کتھے جون چراسی دے پچھے تو موت کھلاری دنیا دی چاکی دے نکی دی کیڑی تیری لڑ جائیں گے چل دانا جو کوئی پھر دیکھے آ وچار میں دنیا بنان والے تیتھوں بلہار میں دنیا نو سجن والے تیتھوں بلہار میں من گیا ہاں میں پتا پیا تیری ترتی پونو اپی امیر میں باہر آڑے مالکا تیرے رنگا تو تیرا کوئی انت نہ آوے کئیاں نو سورت دتی سونی بد فلاں تو بد چٹے دند کئیاں دے نرمے دے گلاں تو کئیاں نو
ਕੁਝ ਕਟਿਆ ਤਾਂ ਚੀਬੇ ਬੁੱਲਾ ਤੋਂ ਆਂਦਾ ਤੱਕ ਵੇਖ ਵੇਖ ਕੇ ਐਸੇ ਨਾਹਰ ਮੈਂ ਦੁਨੀਆ ਬਣਾਉਣ ਵਾਲਿਆ ਤੈਥਾਂ ਬਲਿਆਰ ਮੈਂ ਦੁਨੀਆ ਨੂੰ ਸਾਜਣ ਵਾਲਿਆ ਤੈਥਾਂ ਬਲਿਆਰ ਮੈਂ ਕਈਆਂ ਨੂੰ ਦੇਈ ਦਿੱਤੀ ਸੁੰਦਰ ਨਰੋਦ ਤੋਂ ਕਈਆਂ ਨੂੰ ਲਾਇਆ ਮਾਲਕਾ ਕੋੜਾਂ ਦਾ ਰੋਗ ਤੋਂ ਕਈਆਂ ਦੀ ਵਿੱਚ ਕਿਸਮਤ ਦੇ ਲਿਖਤੇ ਵਿਯੋਗ ਤੋਂ ਪ੍ਰੀਤਮ ਤੋਂ ਵਿਛੜ ਕਰਕੇ ਰਾਂਝੇ ਚ ਚੱਲਾਂ ਤੋਂ ਲਿਖਤੇ ਰਾਜ ਤੋਂ ਵੱਧ ਕੰਗਲਾਂ ਤੋਂ ਵੀ ਕਰਤਾ ਬਰਬਾਦ ਤੋਂ ਕਹਿੰਦਾ ਬੋਲੀ ਬਵਿਚਾਰੇ ਕੀਤਾ ਮੁਮਤਾਜ ਤੋਂ ਕਹਿੰਦਾ ਜਰਨੈਲਿਕ ਵਿਸਰੇ ਜਿੱਤ ਕੇ ਗਿਆਰ ਮੈਂ ਦੁਨੀਆ ਬਣਾਉਣ ਵਾਲਿਆ ਤੈਥਾਂ ਬਲਿਹਾਰ ਮੈਂ ਦੁਨੀਆ ਨੂੰ ਸਾਜਣ ਵਾਲਿਆ ਤੈਥਾਂ ਬਲਿਹਾਰ ਮੈਂ ਬਲਿਹਾਰ ਮੈਂ ਜੇਕਰ ਇਸ ਧਰਤੀ ਤੇ ਉਹਨਾਂ ਦੇ ਵਿੱਚ ਮਾਣ ਪਾਇਆ ਉਹਨਾਂ ਦੇ ਨਾਮ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਆਪੀ ਜਾਣੀ ਜਾਣ ਆਓ ਬੁਲਾ ਫਤਿਹ ਆਖੋ ਗੱਜ ਕੇ ਸਾਰੀ ਸੰਗਤ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਸਾਧੂ ਜੀ ਵਾਹਿਗੁਰੂ ਗੁਰੂ ਪਿਆਰੀ ਸਾਹਿਬ ਸੰਗਤ ਜੀ ਪੱਪੇ ਬੱਚਿਆਂ ਨੂੰ ਪਛਾਣ ਕਰਦੇ ਵੀਰੇ ਹੁਣ ਗੱਤਕੇ ਵਾਲੇ ਗੁਰਮੁਖ ਵੀਰ ਆਪਣੇ ਹੱਥ ਵਿੱਚ ਖੰਡਾ ਲਿਸ਼ਕਦਾ ਦੋ ਧਾਰਾ ਫੜਿਆ ਜੰਮ ਚੁੱਕਾ ਸੀ ਨਾੜਾ ਚ ਲਹੂ ਜਿਹੜਾ ਠੰਡੇ ਲਹੂ ਨੇ ਸ਼ੁਰੂ ਗਰਮਾ ਛੱਡਿਆ ਨਾਲ ਆਪਣੇ ਮੁੱਠੀ ਕੋ ਸਿੰਗ ਲਾ ਕੇ ਸੰਤ ਜਨਾ ਚੰਗ ਲਾਸੀ ਯੋਧਾ ਕਿੰਨੀ ਸਰਕਾਰੀ
خاص کر کے نوجوان ویرا دے چرنا چ بینتی ہے تھوڑا جا پیار بناؤ رولے تک کٹول کرو ہاں توجہ دیو آؤ پیار والو تن تسمیش پتا گرو گوبند سنگھ مہاراج جی دے جیون دے وچ اگے وچارا سانجھیاں کر جائیے جدوں دکھیاری ਧਰਤੀ نے پرماتما دے چرنا چ ارداس بینتی کیتی کل مال ہوئی مہد نے ارداس کرے لے بلائے سچے سنیا کن دے ਧੀਰਕ ਦੇਵਾ ਸਹਿਜ ਸੁਭਾਏ ਦਰਦੇ ਆਈ ਇਸ ਸਗਿਆਰੀ ਧਰਤੀ ਨੂੰ ਪ੍ਰਮਾਤਮਾ ਨੇ ਨਿਰੰਕਾਰ ਵਾਹਿਗੁਰੂ ਨੇ ਪ੍ਰਵਾਸ ਦਿੱਤਾ ਧਰਤੀ ਹੁਣ ਬਹੁਤਾ ਸਮਾਂ ਨਹੀਂ ਤੈਨੂੰ ਡੀਕ ਕਰਨੀ ਪਵੇਗੀ ਥੋੜਾ ਜਿਹਾ ਸਬਰ ਹੋਰ ਕਰਨਾ ਹੁਣ ਮੈਂ ਆਉਣ ਵਾਲੇ ਸਮੇਂ ਤੇ ਇੱਕ ਮਹਾਬਲੀ ਸੂਰਬੀਰ ਤੇਰੇ ਉੱਤੇ ਭੇਜ ਰਿਹਾ ਜੋ ਤੇਰੇ ਉੱਤੇ ਹੋ ਰਹੇ ਪਾਪਾਂ ਨੂੰ ਜ਼ੁਲਮਾਂ ਨੂੰ ਖਤਮ ਕਰ ਦੇਵੇਗਾ ਤੇ ਤੈਨੂੰ ਸੁਰਖਰੂ ਕਰ ਦੇਵੇਗਾ ਇੱਕ ਦਰ ਤੇ ਆਈ ਤਖਿਆਰੀ ਧਰਤੀ ਨੂੰ ਅਕਾਲ ਪੁਰਖ ਪਰਮਾਤਮਾ ਨੇ ਝੀਰ ਚ ਧਰਵਾਸਾ ਜਿਵੇਂ ਦਿੱਤਾ ਰੋਡੇ ਵਾਲੇ ਜੱਥੇ ਵੱਲੋਂ ਸੁਣੀਏ ਕਵਿਤਾ ਰਾਹੀਂ ਬੇਨਤੀ ਦੇਖਾਂ ਭਲਾ ਹੇ ਕਿਉਂ ਕੀਤੀ ਜਾ ਰਹੀ ਮੋੜੀ ਮੇਦਨੀ ਗੁਰਾਂ ਨੇ ਦੇ ਕੇ ਧਰਵਾਸਾ ਹੋ ਜੂ ਸੂਤ ਜੀਰਾਂ ਦਾ ਜੋ ਉਲਝੀ ਪਾਸਾ ਭੂਮੀ ਮਾਂ ਦੀ ਗੋਦ ਸੀ ਪੁੱਤਰਾਂ ਬਿਨ ਖਾਲੀ ਮੈਂ ਭੇਜੂ ਕੋਈ ਸੂਰਮਾ ਦੁਨੀਆਂ ਦਾ ਵਾਲੀ ਮੈਂ ਭੇਜੂ ਕੋਈ ਸੁਰਮਾ ਦੁਨੀਆਂ ਦਾ ਵਾਲੀ ਸਾਤ ਮਈ ਨੂੰ ਤਾਜ ਕਰ ਦੁਜੇ ਰਾਜਾਂ ਕੇ ਏਕੇ ਰਾਜਨਾ ਭਈ ਸੂਰਜ ਤੋਂ ਵੱਧਦਾ ਇੱਕ ਦੀ ਮੱਥੇ ਦੀ ਲਾਲੀ ਸੂਰਜ ਤੋਂ ਵੱਧਦਾ ਇੱਕ ਦੀ ਮੱਥੇ ਦੀ ਲਾਲੀ ਮੈਂ ਭੇਜੂ ਕੋਈ ਸੂਰ ਮੈਂ ਦੁਨੀਆਂ ਦਾ ਵਾਲੀ ਮਾੜੂ ਹੋ ਯਾਰ ਕੇ ਜਨਮ ਭੇਜੂ ਕੋਈ ਸੂਰ ਮੈਂ ਦੁਨੀਆਂ ਦਾ ਵਾਲੀ ਸੁਣੀ ਵੱਜਦੀ ਦਰਦ ਦੀ ਦਰਦ ਦੀ ਸੁਣ ਲਈ ਵੱਜਦੀ ਦਰਦ ਦੀ ਦਾ ਭੇਜ ਦੋ ਕੋਈ ਤੂੰ ਰੰਗਣਾ ਚਰਖਾ ਕਰ ਦੂ ਤੇਰੀਆਂ
ਪਰਮਾਤਮਾ ਨੇ ਆਪ ਜਾ ਕੇ ਦਰਸ਼ਨ ਕੀਤੇ ਦਿੱਤੇ। ਹੇਮਕੁੰਟ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਤਪ ਕਰ ਰਹੇ ਉਸ ਮਹਾਨ ਤਪਸ਼ਵੀ ਦੁਸ਼ਟ ਦਮਨ ਨੂੰ ਜਾਗ ਰਹੇ ਸੱਤਾਂ ਚੋਟੀਆਂ ਵਾਲਾ ਇਹ ਪਹਾੜ ਹੋਣ ਕਰਕੇ ਨੂੰ ਸਬਤ ਸ੍ਰਿੰਗ ਵੀ ਕਿਹਾ ਗਿਆ। ਪਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਜਿਹੜਾ ਦੇ ਬ੍ਰਹਮ ਅਵਸਥਾ ਬਣ ਚੁੱਕੀ ਸੀ ਆਪਣੇ ਕਰਮ ਦੇ ਨਾਲ ਕਲਗੀ ਧਰ ਚਮਤਕਾਰ ਵਿੱਚ ਲਿਖਦੇ ਆ ਕਹਿੰਦੇ ਭਾਵੇਂ ਮਹਾਰਾਜ ਨੇ ਬਚਿੱਤਰ ਨਾਟਕ ਦੇ ਵਿੱਚ ਵੀ ਸੱਤਾਂ ਚੋਟੀਆਂ ਦਾ ਵਰਣਨ ਕੀਤਾ ਹੈ ਪਰ ਕਹਿੰਦੇ ਇਸ ਹੇਮਕੁੰਟ ਸਾਹਿਬ ਦੀ ਧਰਤੀ ਦੇ ਉੱਤੇ ਕਿਤੇ ਦਰਸ਼ਨ ਕਰਨ ਦਾ ਸਮਾਂ ਬਣੇ ਸੱਤ ਚੋਟੀਆਂ ਨਹੀਂ ਹਜ਼ਾਰਾਂ ਚੋਟੀਆਂ ਪਹਾੜਾਂ ਦੀਆਂ ਪਰ ਜਿਹੜੀਆਂ ਮੇਨ ਚੋਟੀਆਂ ਨਾ ਸਭ ਤੋਂ ਵੱਡੀਆਂ ਉਹ ਸੱਤ ਚੋਟੀਆਂ ਤਾਂ ਮਹਾਰਾਜ ਨੇ ਸੱਤਾਂ ਚੋਟੀਆਂ ਦਾ ਜ਼ਿਕਰ ਕੀਤਾ ਪਹਾੜਾਂ ਦੀਆਂ ਦਾ ਇਹਨਾਂ ਸੱਤਾਂ ਚੋਟੀਆਂ ਵਾਲੇ ਪਹਾੜਾਂ ਦੇ ਵਿਚਾਲੇ ਇੱਕ ਪੱਥਰ ਦੀ ਸਿਰ ਦੇ ਉੱਤੇ ਮਹਾਨ ਤਪਸ਼ਵੀ ਬੈਠਾ ਤਪ ਕਰ ਰਿਹਾ ਜਿਹਨੂੰ ਪਤਾ ਨੀ ਕਿੰਨੇ ਹਜ਼ਾਰਾਂ ਵਰਸ ਹੋ ਗਏ ਤਪ ਕਰਦਿਆਂ ਨੂੰ ਤੇ ਇਸ ਹੇਮਕੁੰਟ ਵਾਸੀ ਦੇ ਨਾਲ ਪੰਜ ਰਿਸ਼ੀ ਹੋਰ ਤਪ ਕਰ ਰਹੇ ਆ ਪਰਮ ਜੋਗ ਰਿਸ਼ੀ ਇੱਕ ਜੋਗ ਰਿਸ਼ੀ ਇੱਕ ਦਾ ਨਾਂ ਹੈ ਅਲਾਕਾਰ ਅਲਾਕਾਰ ਰਿਸ਼ੀ ਔਰ ਇੱਕ ਦਾ ਨਾਂ ਹੈ ਪਿਆਰ ਵਾਲਿਓ ਪਰਮ ਰਿਸ਼ੀ ਇਹ ਰਿਸ਼ੀ ਪੰਜ ਮਹਾਰਾਜ ਨੂੰ ਸਫਾਇਆ ਕਰਨਾ ਤੇ ਜਦੋਂ ਮਹਾਰਾਜ ਨੂੰ ਦਰਸ਼ਨ ਹੋਏ ਤੇ ਜਦੋਂ ਉੱਠੇ ਤੇ ਇਹਨਾਂ ਨੇ ਇਹਨਾਂ ਰਿਸ਼ੀਆਂ ਨੂੰ ਦੱਸਿਆ ਕਹਿਣ ਲੱਗੇ ਅੱਜ ਪ੍ਰਮਾਤਮਾ ਦੇ ਪ੍ਰਭੂ ਦੇ ਦਰਸ਼ਨ ਹੋਏ ਤੇ ਮੈਨੂੰ ਹੁਕਮ ਲਾਇਆ ਕਿ ਦੁਸ਼ਟ ਦਮਨ ਤੂੰ ਆਹ ਸਰੀਰ ਤਿਆਗ ਕੇ ਆਪਣਾ ਸਾਡੇ ਕੋਲ ਸੱਚਖੰਡ ਵਿਕੁੰਠ ਧਾਮ ਚ ਆ ਅਸੀਂ ਤੈਨੂੰ ਮਾਤ ਲੋਕ ਤੇ ਫੇਰ ਭੇਜਣਾ ਇਹ ਤੇਰੀ ਡਿਊਟੀ ਲਾਉਣੀ ਹੈ ਤਾਂ ਉਹ ਰਿਸ਼ੀ ਕਹਿਣ ਲੱਗੇ ਤਪੱਸ਼ੀ ਜੀ ਤੁਸੀਂ ਸਾਡੇ ਸ਼੍ਰੋਮਣੀ ਹੋ ਕਿੰਨੇ ਹਜ਼ਾਰਾਂ ਵਰੇ ਤੋਂ ਬੈਠੇ ਇਸ ਪਹਾੜ ਦੀ ਸਿਲਾ ਤੇ ਤਪ ਕਰ ਰਹੇ ਹੋ ਮਸਾਂ ਕਿਤੇ ਮੋਹ ਮਾਇਆ ਤੋਂ ਮੁਕਤ ਹੋਏ ਆ ਮਸਾਂ ਦੁਨੀਆਂ ਨਾਲੋਂ ਨਫ਼ਤਾ ਤੋੜਿਆ ਮਸਾਂ ਵਿਕਾਰਾਂ ਨੂੰ ਕਾਬੂ ਕੀਤਾ ਮਸਾਂ ਮੋਹ ਮਾਇਆ ਤੋਂ ਦੂਰ ਹੋਏ ਆ ਤੇ ਤੁਸੀਂ ਫੇਰ ਆ ਦੁਨੀਆਂ ਤੇ ਜਾਣ ਦੀ ਗੱਲ ਕਰ ਰਹੇ ਹੋ ਪਿਆਰ ਵਾਲੋ ਇਹਨਾਂ ਨੇ ਬਹੁਤ ਬੇਨਤੀਆਂ ਕੀਤੀਆਂ ਕਿ ਤੁਸੀਂ ਸਰੀਰ ਤਿਆਗ ਕੇ ਦੁਨੀਆਂ ਤੇ ਜਾਣ ਵਾਸਤੇ ਪਰਮਾਤਮਾ ਨੂੰ ਹਾਂ ਨਾ ਆਖੋ ਪਰ ਜਦੋਂ ਰਾਤ ਨੂੰ ਪਏ ਨਾ ਭਾਈ ਸਾਹਿਬ ਭਾਈ ਵੀਰ ਸਿੰਘ ਕਹਿੰਦੇ ਆ ਇਹਨਾਂ ਸਾਰੇ ਰਿਸ਼ੀਆਂ ਨੂੰ ਗਲਤੀ ਹੋ ਗਈ ਜੋ ਅਸੀਂ ਤੁਹਾਨੂੰ ਕਿਹਾ ਕਿ ਤੁਸੀਂ ਦੁਨੀਆਂ ਤੇ ਜਾਣ ਦਾ ਇਰਾਦਾ ਤਿਆਗ ਦਿਓ ਪਰ ਸਾਨੂੰ ਪਤਾ ਲੱਗ ਗਿਆ ਰਾਤ ਨੂੰ ਸਾਨੂੰ ਅਨੁਭਵ ਹੋਇਆ ਦਰਸ਼ਨ ਹੋਏ ਆ ਤੁਸੀਂ ਦੁਨੀਆਂ ਦੇ ਉੱਤੇ ਜਾਓ ਸਰੀਰ ਤਿਆਗ ਕੇ ਸੱਚਖੰਡ ਜਾ ਕੇ ਪਰਮਾਤਮਾ ਦਾ ਹੁਕਮ ਵਜਾਓ ਜੋ ਤੁਹਾਡੀ ਡਿਊਟੀ ਲੱਗਦੀ ਹੈ ਉਹਨੂੰ ਹੱਸ ਕੇ ਵਜਾਓ ਪਿਆਰ ਵਾਲੇ ਦੁਸ਼ਟ ਦਮਨ ਜੀ ਨੇ ਆਪਣਾ ਸਰੀਰ ਤਿਆਗਿਆ ਤੇ ਸੱਚਖੰਡ ਵਿਕੁੰਠ ਧਾਮ ਜਾ ਕੇ ਅਕਾਲ ਪੁਰਖ ਪਰਮਾਤਮਾ ਦੇ ਜਦੋਂ ਦਰਬਾਰ ਚ ਹਾਜ਼ਰ ਹੋਏ ਤੇ ਈਸ਼ਰ ਨੇ ਨਿਰੰਕਾਰ ਨੇ ਪਰਮਾਤਮਾ ਨੇ ਜੋਤੀ ਸਰੂਪ ਪ੍ਰਭੂ ਨੇ ਇਸ ਦੁਸ਼ਟ ਦਮਨ ਨੂੰ ਆਪਣੇ ਕੋਲ ਸਨਮੁਖ ਬਿਠਾ ਕੇ ਆਖਿਆ ਈਸ਼ਰ ਦੁਸ਼ਟ ਦਮਨ ਕੋ ਬੋਲੇ ਸਾਡਾ ਰੂਪ ਤੁਸੀਂ ਖੁਦ ਹੋਲੇ ਉਹ ਸਾਡਾ ਤਖਤ ਸਿੰਘਾਸਨ ਢੋਲੇ ਖਬਰਾਂ ਲੈ ਸੰਸਾਰ ਦੀਆਂ ਪੀਪਰ ਕਾਂਢਾ ਹੈ ਇਸ ਵੇਲੇ ਭਾਰਤ ਨੂੰ ਦੁਸ਼ਟ ਦਮਨ ਤੇਰੇ ਅਵਤਾਰ ਦੀਆਂ ਤੇ ਫਿਰ ਅੱਗੇ ਦੁਸ਼ਟ ਦਮਨ ਮਹਾਰਾਜ ਕਹਿੰਦੇ ਆ ਕਲਮ ਆਪਣੇ ਨਾਲ ਬਚਿੱਤਰ ਨਾਟਕ ਚ ਕਹਿੰਦੇ ਸਾਡਾ ਦੁਨੀਆਂ ਤੇ ਆਉਣ ਚਿੱਤ ਨਹੀਂ ਸੀ ਕਰਦਾ ਚੇਤਨਾ ਭਇਓ ਅਮਰੋ ਆਵਣ ਕੋ ਚੁਭੀ ਰਹੀ ਸੁਰਤ ਪ੍ਰਭ ਚਰਨਣ ਮੈਂ ਪਰ ਕਹਿੰਦੇ ਮਹਾਰਾਜ ਦਾ ਹੁਕਮ ਵਜਾਉਣ ਖਾਤਰ ਅਸੀਂ ਆਖਿਆ ਜੇਕਰ ਹੁਕਮ ਆਪ ਨੇ ਕੀਤਾ ਸਾਜੂ ਪੰਥ ਖਾਲਸਾ ਤੀਜਾ ਕੱਢੋ ਥੋਡੇ ਬਾਗ ਨਤੀਜਾ ਸਿਰ ਦੀ ਫੀਸ ਦੇ ਉੱਤੇ ਪਣਸ ਨਿਸ਼ਾਵਰ ਕਰ ਦੋ ਤੇਰੇ ਹੁਕਮ ਪਿੱਛੇ ਰੱਖੀ ਹੱਥ ਸੀਸ ਦੇ ਉੱਤੇ ਪਿਆਰ ਵਾਲੇ ਪ੍ਰਮਾਤਮਾ ਦੇ ਹੁਕਮ ਮੁਤਾਬਕ ਗੁਰੂ ਦਸ਼ਮੇਸ਼ ਪਿਤਾ ਕਹਿੰਦੇ ਆ ਕਲਗੀਧਰ ਪਾਤਸ਼ਾਹ ਮਹਾਰਾਜ ਆਪਣੀ ਕਲਮ ਨਾਲ ਬਚਿੱਤਰ ਨਾਟਕ ਚ ਕਹਿੰਦੇ ਸਾਡਾ ਦੁਨੀਆਂ ਤੇ ਆਉਣ ਨੂੰ ਚਿੱਤ ਨਹੀਂ ਸੀ ਕਰਦਾ ਉਧਰੋਂ ਪ੍ਰਮਾਤਮਾ ਦਾ ਹੁਕਮ ਇਧਰੋਂ ਸਾਡੇ ਮਾਤਾ ਤੇ ਪਿਤਾ ਦੀ ਬੰਦਗੀ ਪੂਰੀ ਹੋ ਗਈ ਸਬਰ ਪੂਰਾ ਹੋ ਗਿਆ ਤਪ ਪੂਰਾ ਹੋ ਗਿਆ ਆ ਮੇਰੀਆਂ ਭੈਣਾਂ ਬੈਠੀਆਂ ਪਿੱਛੇ ਸੁਣਨ ਵਾਲੀ ਗੱਲ ਹੈ ਭੈਣੋ ਕਿਤੇ ਅੱਜ ਸਾਰਾ ਦਿਨ ਆਪਾਂ ਖਾਣ ਪੀਣ ਚ ਨਾ ਲੰਘਾ ਲਈਏ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਮਾਤਾ ਤੇ ਪਿਤਾ ਦੀ ਸ਼ਾਦੀ ਹੋਈ ਨੂੰ 32 ਸਾਲ ਹੋ ਚੁੱਕੇ ਆ ਔਰ ਘਰ ਦੇ ਵਿੱਚ ਕੋਈ ਔਲਾਦ ਨਹੀਂ ਭਰੋਸਾ ਇੱਕ ਪਰਮਾਤਮਾ ਤੇ ਹੈ ਇੱਕ ਨਿਰੰਕਾਰ ਵਾਹਿਗੁਰੂ ਤੇ ਹੈ ਅੱਜ ਕਿਸੇ ਬੱਚੀ ਦੇ ਕਿਸੇ ਭੈਣ ਦੇ ਵੀਰ ਦੇ ਸ਼ਾਦੀ ਹੋਈ ਨੂੰ 2 ਸਾਲ ਲੰਘ ਜਾਣ ਘਰ 'ਚ ਬੱਚਾ ਨਾ ਹੋਵੇ ਅਸੀਂ ਡਾਕਟਰਾਂ ਦੇ ਘਰ ਭਰਨੇ ਸ਼ੁਰੂ ਕਰ ਦਿੰਦੇ ਹਾਂ ਔਰ ਡੇਰੇ
ਦੇ ਉੱਤੇ ਜਾ ਕੇ ਪਰਿੰਦਿਆਂ ਦੇ ਕੋਲ ਜਾ ਕੇ ਨਕਰ ਕਰਨੇ ਸ਼ੁਰੂ ਕਰ ਦਿੰਦੇ ਆ ਤੇ ਬਾਬਾ ਜੀ ਸਾਨੂੰ ਪੁੱਤਰ ਦੀ ਦਾਤ ਦਿਓ ਤੇ ਕਿਸੇ ਮਹਾਰਾਜ ਕਹਿੰਦੇ ਮਾਤਾ ਤੇ ਪਿਤਾ ਦੇ ਸਬਰ ਨੂੰ ਫਲ ਲੱਗਣ ਵਾਲਾ ਹੈ ਕਹਿੰਦੇ ਦਾਤ ਮਾਤ ਮੁਰ ਅਲਖ ਅਰਾਤਾ ਬਹੁ ਵਿਦ ਯੋਗ ਸਾਧਨਾ ਸਾਧਾ ਤਿੰਨ ਜੇ ਕਰੀ ਅਲਖ ਕੀ ਸੇਵਾ ਤਾਂ ਭਏ ਪ੍ਰਸੰਨ ਗੁਰਦੇਵਾ ਕਹਿੰਦੇ ਤਭੀ ਚਾਰ ਤ੍ਰਿਪੈਣੀ ਭਏ ਪੁੰਨ ਦਾਨ ਦੇਣ ਕਰਤ ਬਤਾਏ ਤਹੀ ਪ੍ਰਕਾਸ਼ ਹਮਾਰਾ ਭਏ ਪਟਣਾ ਸ਼ਹਿਰ ਵਿਖੇ ਮਹਾਰਾਜ ਕਹਿੰਦੇ ਇਧਰੋਂ ਸਾਡੇ ਮਾਤਾ ਤੇ ਪਿਤਾ ਦੁਨੀਆਂ ਨੂੰ ਤਾਰਦੇ ਹੋਏ ਯਾਤਰਾ ਕਰਦੇ ਹੋਏ ਪੁੰਨ ਦਾਨ ਕਰਦੇ ਹੋਏ ਤ੍ਰਿਵੈਣੀ ਦੇ ਧਾਮ ਤੇ ਆਏ ਇੱਥੇ ਸਾਡੇ ਮਾਤਾ ਜੀ ਦੇ ਕੁਦਰਤ ਪ੍ਰਕਾਸ਼ ਹੋਇਆ ਤੇ ਪਟਨੇ ਦੀ ਧਰਤੀ ਤੇ ਜਿਹੜੇ ਸਾਡੇ ਪਿਤਾ ਜੀ ਸਾਡੇ ਮਾਤਾ ਜੀ ਨੂੰ ਸਾਡੇ ਮਾਮਾ ਜੀ ਨੂੰ ਛੱਡ ਕੇ ਹੋਰ ਸੰਗਤ ਨੂੰ ਛੱਡ ਕੇ ਆਪ ਅਸ਼ਾਮ ਦੀ ਧਰਤੀ ਸੰਮਤ 1723 ਪੋਸ ਦੀ ਸੱਤ ਦਿਨ ਐਤਵਾਰ ਨੂੰ 1666 ਈਸਵੀ ਨੂੰ ਸਾਲ ਸਰਾਏ ਦੀ ਧਰਮਸ਼ਾਲਾ ਵਿਖੇ ਜਿੱਥੇ ਸਤਿਗੁਰਾਂ ਦਾ ਪਰਿਵਾਰ ਰੁਕਿਆ ਸੀ ਉੱਥੇ ਮਹਾਰਾਜ ਜੀ ਦਾ ਅਵਤਾਰ ਹੋਇਆ ਜਦੋਂ ਸਾਹਿਬ ਦਾ ਅਵਤਾਰ ਹੋਇਆ ਜਿਹੜੀ ਦਾਈ ਦੇ ਹੱਥਾਂ 'ਚ ਮੇਰੇ ਗੁਰਦੇਵ ਪਾਤਸ਼ਾਹ ਪ੍ਰਗਟ ਹੋਏ ਉਹ ਅੱਖਾਂ ਤੋਂ ਅੰਨੀ ਸੀ ਉਹਦੀ ਜੋਤ ਹੈਣੀ ਸੀ ਪਰ ਜਦੋਂ ਸਤਿਗੁਰੂ ਪਾਤਸ਼ਾਹ ਜੀ ਦਾ ਆਗਮਨ ਹੋਇਆ ਇਸ ਦਾਈ ਦੇ ਕਹਿੰਦੇ ਦਾਈ ਦੇ ਹੱਥਾਂ ਦੇ ਵਿੱਚ ਦੀ ਜੋਤ ਵਾਪਸ ਆ ਗਈ ਖੁਸ਼ੀ ਖੁਸ਼ੀ ਉਹਨੇ ਚਾਹੇ ਚਾਹੇ ਰੌਲਾ ਪਾਉਂਦਿਆਂ ਹੱਸਦਿਆਂ ਬਾਹਰ ਆ ਕੇ ਵਧਾਈਆਂ ਦਿੱਤੀਆਂ ਕਿ ਅੱਜ ਦੀਨ ਦੁਨੀ ਦਾ ਦਾਤਾ ਜੁੱਗ ਪਲਟਾਊ ਪੁਰਸ਼ ਪ੍ਰਗਟ ਹੋਇਆ ਸਾਰੇ ਕਮਰੇ 'ਚ ਨੈਣ ਹੋ ਗਿਆ ਜਦੋਂ ਮੇਰੇ ਹੱਥਾਂ ਦੇ ਵਿੱਚ ਸਾਹਿਬ ਜੀ ਪ੍ਰਗਟ ਹੋਏ ਆਓ ਸੁਣੀਏ ਅੰਬਰ 'ਚ ਦੇਵਤਿਆਂ ਨੇ ਫੁੱਲਾਂ ਦੀ ਵਰਖਾ ਕੀਤੀ ਪਰੀਆਂ ਨੇ ਗੀਤ ਗਾਏ ਮੰਗਲਾਚਾਰ ਕੀਤਾ ਤੇ ਪਟਨੇ ਦੀ ਧਰਤੀ ਤੇ ਰਾਤ ਨੂੰ ਸਾਰੇ ਦੀਪਮਾਲਾ ਕੀਤੀ ਗਈ ਦੁਖੀ ਧਰਤ ਨੇ ਜਦੋਂ ਦੁਕਾਰ ਕੀਤੀ ਉਦੋਂ ਅਵਤਾਰ ਦਸ਼ਮੇਸ਼ ਜੀ ਧਾਰਿਆ ਤੋਂ ਡੁੱਬਦੀ ਹਿੰਦ ਨੂੰ ਪਾਤਸ਼ਾਹ ਰੱਖਣ ਖਾਤਰ ਬਣ ਯਤੀਮ ਪਿਤਾ ਨੂੰ ਵਾਰਿਆ ਤੋਂ ਸਾਰੇ ਧਰਮਾਂ ਤੇ ਮਜ਼ਹਬਾਂ ਦਾ ਸਤਿਕਾਰ ਕੀਤਾ ਥੱਲੇ ਦੁਹਿਟ ਤੇ ਪਾਪੀਆਂ ਨੂੰ ਮਾਰਿਆ ਤੋਂ ਜੀਵਨ ਜੀਵਨ ਦਾ ਪਾਤਸ਼ਾਹ ਸਫਲ ਕਰਦੀ ਜਿਵੇਂ ਅੱਗੇ ਲੱਖਾਂ ਕਈਆਂ ਨੂੰ ਧਰਤੀ ਤੇ ਖੁਸ਼ੀਆਂ ਜਿਵੇਂ ਮਨਾਈਆਂ ਜਾ ਰਹੀਆਂ ਇਹਨਾਂ ਲੈਣਾ ਦਾ ਵੇਰਵਾ ਰੋਡਿਆਂ ਵਾਲੇ ਜਥੇ ਵੱਲੋਂ ਕਵਿਤਾ ਰਾਹੀਂ ਦੇਖਾਂ ਪੱਲੇ ਕਿਉਂ ਕੀਤਾ ਜਾ ਰਹੇ ਪੈਂਦੀ ਬਾਈ ਸਦਲਾ ਨੂੰ ਦੱਸਦੀ ਫਿਰੇ ਰੱਬ ਦੇ ਅਰੰਗਾਂ ਵਿੱਚ ਹੱਸਦੀ ਫਿਰੇ ਰੱਬ ਦੇ ਅਰੰਗਾਂ ਵਿੱਚ ਹੱਸਦੀ ਫਿਰੇ ਤਾਰੇ ਆਵੇ ਤਾਰੇ ਦਿਲ ਜਾਲੀ ਆ ਗਿਆ ਗੁਜਰੀ ਦੀ ਗੋਦ ਚ ਗੋਪਾਲ ਆ ਗਿਆ ਜੀ ਮਾਤਾ ਗੁਜਰੀ ਦੀ ਗੋਦ ਚ ਗੋਪਾਲ ਆ ਗਿਆ ਇਹੋ ਜਾਣਾ ਵੇਖਿਆ ਮੈਂ ਕਾਤਕ ਸਭਣਾ ਤੋਂ ਪਹਿਲਾਂ ਮੈਨੂੰ ਦਰਸ਼ ਦਿੱਤੇ ਪਟਨੇ ਚ ਪੂਰੀ ਕਿਆ ਕਾਲ ਆ ਗਿਆ ਗੁਜਰੀ ਦੀ ਗੋਦ ਚ ਗੋਪਾਲ ਆ ਗਿਆ ਜੀ ਮਾਤਾ ਗੁਜਰੀ ਦੀ ਗੋਦ ਚ ਗੋਪਾਲ ਆ ਗਿਆ ਕੀ ਮਿੰਨੇ ਮਿੰਨੇ ਰਾਗਾਂ ਵਿੱਚ ਗਏ ਰਹਿੰਦੇ ਰਹੇ ਇਸ ਨੰਦ ਵਿੱਚ ਮੇਰੇ ਨਾਲ ਮੰਦਰ ਇਸ ਨੰਦ ਵਿੱਚ ਮੇਰੇ ਨਾਲ ਮੰਦਰ ਪੰਜਵੇਂ ਪੜਾਅ ਵਾਲੇ ਗੁਰਮੁਖ ਵੀਰਾਂ ਨੂੰ ਅੱਜ ਦੇ ਮਹਾਨ ਨਗਰ ਕੀਰਤਨ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ ਸੰਗਤਾਂ ਨੂੰ ਬੇਨਤੀ ਹੈ ਕਾਲ ਨਹੀਂ ਕਰਨੀ ਤੇ ਜਿਹੜੀ ਭਾਈ ਸੇਵਾ ਆਈ ਹੈ ਸਰਦਾਰਾ ਸਿੰਘ ਸਾਬਕਾ ਸਰਪੰਚ ਸਾਹਿਬ 50 ਰੁਪਏ ਜਸਵੰਤ ਸਿੰਘ ਫੌਜੀ ਸਾਹਿਬ 100 ਰੁਪਈਆ ਗੁਰਪ੍ਰੀਤ ਸਿੰਘ ਸਾਨੂੰ ਮੰਦਰ ਸਿੰਘ 100 ਰੁਪਈਆ ਰੂੜਾ ਸਿੰਘ ਸਾਨੂੰ ਜਗਿੰਦਰ ਸਿੰਘ 100 ਰੁਪਈਆ ਗੁਪਤ ਦਾਨ 10 ਰੁਪਏ ਗੁਪਤ ਦਾਨ 10 ਰੁਪਏ
ਦਰਸ਼ਨ ਸਿੰਘ ਕੇਰ ਸਿੰਘ 100 ਰੁਪਈਆ ਗੁਪਤ ਦਾਨ 100 ਰੁਪਈਆ ਤੇ ਗੁਪਤ ਦਾਨ 50 ਰੁਪਏ ਤੇ ਹੁਣ ਸਾਧ ਸੰਗਤ ਜੀ ਆਪਾਂ 6ਵੇਂ ਪੜਾਅ ਵੱਲ ਵਧਣਾ ਹੈ ਉਸ ਤੋਂ ਪਹਿਲਾਂ ਸੰਗਤਾਂ ਨੂੰ ਬੇਨਤੀ ਹੈ ਕਿ ਬੱਸ ਆਈ ਹੈ ਝੰਡੇ ਵਾਲੇ ਪਾਸੋਂ ਬੱਸ ਨੂੰ ਲੰਘਣ ਵਾਸਤੇ ਨਾਗਾ ਦਿੱਤਾ ਜਾਵੇ ਗੁਰਮੁਖ ਵੀਰ ਅੱਗੇ ਅੱਗੇ ਬੀਬੀਆਂ ਭੈਣਾਂ ਪਿੱਛੇ ਬੇਨਤੀ ਪ੍ਰਵਾਨ ਕਰਿਓ ਪ੍ਰਬੰਧਕਾਂ ਨੂੰ ਬੇਨਤੀ ਹੈ ਕਿ ਨਗਰ ਕੀਰਤਨ ਰਵਾਨਾ ਕਰਨ ਦੀ ਕਿਰਪਾਲਤਾ ਕਰੋ ਜੀ ਬੋਲੇ ਸੋ ਨਿਹਾਲ ਚਲੋ ਜੀ ਧਰਤੀ ਤੇ ਆਏ ਸਨ
ਬਾਝਾਂ ਵਾਲਿਆ ਤੇਰੀ ਕੀ ਮੈਂ ਸਿਫਤ ਲਿਖਾਂ ਮੇਰੀ ਕਲਮ ਨੂੰ ਇੰਨਾ ਗਿਆਨ ਹੈ ਨੀ ਜਿਹੜੀ ਧਰਤ ਤੇ ਤੁਸੀਂ ਹੋਏ ਪ੍ਰਗਟ ਧਰਤ ਕੋਈ ਵੀ ਪਟਨੇ ਸਮਾਨ ਹੈ ਨੀ ਧਣੀ ਤੇਗ ਤੇ ਰਾਣਾ ਦਾ ਜਰਨੈਲ ਜੇ ਤੂੰ ਤੇਰੇ ਵਰਗਾ ਕੋਈ ਵਿੱਚ ਜਹਾਨ ਹੈ ਨੀ ਤਾਂ ਸਣੇ ਜੀਵਨ ਜੋ ਪੁੱਤਰਾਂ ਨੂੰ ਵਾਰ ਜਾਵੇ ਤੇਰੇ ਬਿਨਾਂ ਕੋਈ ਹੋਰ ਮਹਾਨ ਹੈ ਨੀ ਪਾਤਸ਼ਾਹ ਮਹਾਰਾਜ ਜੀ ਦੁਨੀਆਂ ਤੇ ਅਵਤਾਰ ਲੈ ਕੇ ਆਏ ਉਧਰੋਂ ਪੰਜਾਬ ਦੀ ਧਰਤੀ ਤੇ ਪਟਿਆਲੇ ਦੇ ਲਾਗੇ ਟਿਕੜਾਮ ਪਿੰਡ ਉੱਥੇ ਰਹਿੰਦੇ ਆਪਣੇ ਬਹੁਤ ਵੱਡੇ ਡੇਰੇ ਦੇ ਵਿੱਚ ਇਸਲਾਮ ਧਰਮ ਦੇ ਬਹੁਤ ਹੀ ਸਤਿਕਾਰਯੋਗ ਫਕੀਰ ਸਾਜਦ ਭੀਖਣ ਸਿਆ ਕਈ ਵਿਦਵਾਨਾਂ ਨੇ ਲਿਖਿਆ ਕਹਿੰਦੇ ਜੀ ਇਹ ਖਸਕਾ ਪਿੰਡ ਵਿੱਚ ਸੀ ਉਦੋਂ ਪਰ ਨਹੀਂ ਇਹਦਾ ਇੱਕ ਡੇਰਾ ਖਸਕਾ ਪਿੰਡ ਦੇ ਵਿੱਚ ਸੀ ਇੱਕ ਕੜਾਮ ਪਿੰਡ ਸੀ ਇੱਕ ਲਖਨੌਰ ਪਿੰਡ ਬਹੁਤ ਵੱਡਾ ਇਹਦਾ ਸ਼ਹਿਰ ਦੇ ਵਿੱਚ ਆ ਗਿਆ ਹੁਣ ਕਿਹਦਾ ਡੇਰਾ ਤਿੰਨ ਥਾਵਾਂ ਤੇ ਬਹੁਤ ਵੱਡੇ ਤੇ ਡੇਰੇ ਸੀ ਬਹੁਤ ਵੱਡੇ ਮਰੀਦ ਪ੍ਰਚਾਰਕ ਇਸਲਾਮ ਦੇ ਇਹਦੇ ਕੋਲ ਰਹਿ ਕੇ ਇਸਲਾਮ ਦੀ ਵਿੱਦਿਆ ਪੜਿਆ ਕਰਦੇ ਸੀ ਪਰ ਜਦੋਂ ਸਤਿਗੁਰਾਂ ਦੇ ਦਰਸ਼ਨਾਂ ਨੂੰ ਚੱਲਿਆ ਉਦੋਂ ਇਹ ਕੜਾਮ ਪਿੰਡ ਹੀ ਮੌਜੂਦ ਸੀ ਕੜਾਮ ਪਿੰਡ ਦੀ ਧਰਤੀ ਤੇ ਸਾਜਦ ਭੀਖਣ ਸ਼ਾਹ ਫਕੀਰ ਨੂੰ ਅਨੁਭਵ ਹੋਇਆ ਤੇ ਪਟਨਾ ਦੀ ਧਰਤੀ ਤੇ ਖੁਦਾ ਦਾ ਨੂਰ ਪ੍ਰਗਟ ਹੋ ਗਿਆ ਅੱਲਾ ਦਾ ਨੂਰ ਪ੍ਰਗਟ ਹੋ ਗਿਆ ਇਸਲਾਮ ਧਰਮ ਦਾ ਅੱਜ ਵੀ ਇੱਕ ਖਿਆਲ ਹੈ ਵੀਰੋ ਇਹ ਮੱਕਾ ਨਾ ਜਿਹੜਾ ਉਹ ਪੱਛਮ ਦਿਸ਼ਾ ਦੇ ਵਿੱਚ ਹੈ ਹਰ ਰੋਜ਼ ਮੁਸਲਮਾਨ ਵੀਰ ਹੈ ਜਿਹੜੇ ਪੰਜ ਵਕਤ ਦੇ ਕੱਟਣ ਨਵਾਜੀ ਉਹ ਗੋਡੇ ਟੇਕ ਕੇ ਪੱਛਮ ਵੱਲ ਨੂੰ ਸਿਜਦਾ ਕਰਦੇ ਆ ਪੱਛਮ ਵੱਲ ਨੂੰ ਨਵਾਜ਼ ਅਦਾ ਕਰਦੇ ਆ ਸਾਜਦ ਭੀਖਣ ਸ਼ਾਹ ਜਿਹੜਾ ਰੋਜ਼ ਪੱਛਮ ਵੱਲ ਨੂੰ ਸਿਜਦਾ ਕਰਦਾ ਸੀ ਜਦੋਂ ਦਸ਼ਮੇਸ਼ ਪਿਤਾ ਜੀ ਦਾ ਅਵਤਾਰ ਹੋਇਆ ਇਹਨੇ ਅੱਜ ਪੱਛਮ ਦੀ ਬਜਾਏ ਪੂਰਬ ਵੱਲ ਨੂੰ ਚੜ੍ਹਦੇ ਵੱਲ ਨੂੰ ਮੂੰਹ ਕਰਕੇ ਆਇਆ ਇਹਦਾ ਦਿਮਾਗ ਟਿਕਾਣੇ ਨਹੀਂ ਰਿਹਾ ਇਹਦੀ ਸੁਰਤ ਨਹੀਂ ਕੰਮ ਕਰਦੀ ਇਹਨੂੰ ਪਤਾ ਹੀ ਨਹੀਂ ਕਿ ਅੱਲਾ ਦਾ ਘਰ ਕਿੱਧਰ ਹਰ ਰੋਜ਼ ਨਵਾਜ਼ ਅਦਾ ਕਰਦਾ ਕਰਦਾ ਜੇ ਪੁੱਠੇ ਪਾਸੇ ਨੂੰ ਸਿੱਧਦਾ ਕਰਨ ਲੱਗ ਗਿਆ ਇਹਦਾ ਦਿਮਾਗ ਤਾਂ ਨਹੀਂ ਹਿੱਲ ਗਿਆ ਇੱਕ ਇਕੱਠੇ ਹੋ ਕੇ ਮਰੀਦ ਫਕੀਰ ਤੋਂ ਸਾਜਦ ਭੀਖਣ ਸ਼ਾਹ ਤੋਂ ਜਿਵੇਂ ਚੜ੍ਹਦੇ ਵੱਲ ਨੂੰ ਨਵਾਜ਼ ਅਦਾ ਕਰਨ ਬਾਰੇ ਪੁੱਛ ਰਹੇ ਆ ਕਿ ਫਕੀਰ ਜੀ ਅੱਜ ਆਪਣੇ ਧਰਮ ਦੇ ਵਿਰੁੱਧ ਕੰਮ ਕਿਉਂ ਕੀਤਾ ਕਿਉਂ ਕਰ ਰਹੇ ਹੋ ਤੁਸੀਂ ਕਾਫਰ ਕਿਉਂ ਬਣ ਰਹੇ ਹੋ ਸੁਣੀਏ ਥੋੜਾ ਜਿਹਾ ਦਿਲੇ ਸਿੱਖ ਦੇ ਵਿਆਹ ਕਰਦੇ ਫਕੀਰ ਤੋਂ ਮਰੀਦ ਵੇਖਾ ਭਲਾ ਇਹ ਕਿਉਂ ਪੁੱਛ ਰਹੇ ਹੋ ਪੱਛਿਆ ਭੀਖਣ ਸ਼ਾਹ ਨੂੰ ਉਸ ਦੇ ਚੇਲਿਆਂ ਨੇ ਕੀਤਾ ਦੁਖੀ ਨਰ ਸਾਦਾ ਪਏ ਚਮੇਲਿਆਂ ਨੇ ਪੀਰ ਜੀ ਕੀਤਾ ਦੁਖੀ ਮਨ ਸਾਦਾ ਪਏ ਚਮੇਲਿਆਂ ਨੇ ਇੱਥੇ ਤੁਸੀਂ ਗਲਤੀ ਵੱਡੀ ਭਾਰੀ ਏ ਕਿਉਂ ਕਰਦੇ ਵੱਲ ਮਸਾਨ ਵਾਜੀ ਗੁਜ਼ਾਰੀ ਏ ਪੀਰ ਦੀ ਕਿਉਂ ਤੇਰੇ ਵੱਲ ਨਸਾ ਨਵਾਜ਼ ਗੁਜ਼ਾਰੀ ਏ ਭੀਖਣ ਸ਼ਾਹ ਨੂੰ ਇਸ ਦੇ ਚੇਲੇ ਨੇ ਕੀਤਾ ਦੁਖੀ ਮਨ ਸਾਡਾ ਪੇਚ ਮੇਲੇ ਨੇ ਪੀਰ ਜੀ ਕੀਤਾ ਦੁਖੀ ਮਨ ਸਾਡਾ ਪੇਚ ਮੇਲੇ ਨੇ ਹਰ ਬੈਠੇ ਤੁਸੀਂ ਗਲਤੀ ਵੱਡੀ ਭਾਰੀ ਏ ਕਿਉਂ ਚੜਦੇ ਵੱਲ ਪਸਾਦ ਵਾਜ ਗੁਜ਼ਾਰੀਏ ਪੀਰ ਦੀ ਕਿਉਂ ਚੜਦੇ ਵੱਲ ਪਸਾ ਨਵਾਜ ਗੁਜ਼ਾਰੀਏ ਇੰਨਾ ਚਿਰੇ ਗਲੀ ਦਿਲਾਂ ਚ ਜਾਣੀ ਨਾ ਜਿੰਨਾ ਚਿਰੇ ਤੁਹਾਡੀ ਰਮਜ ਪਛਾਣੀ ਨਾ ਪੀਰ ਜੀ ਜਿੰਨਾ ਚਿਰੇ ਤੁਹਾਡੀ ਰਮਜ ਪਛਾਣੀ ਨਾ ਹੁਣ ਛਾਂਕਾ ਜੋ ਦਿਲ ਭਾਰੀ ਏ ਕਿਉਂ ਚੜਦੇ ਵੱਲ ਤੁਸਾਂ ਨਵਾਜ ਗੁਜ਼ਾਰੀ ਏ ਪੀਰ ਜੀ ਕਿਉਂ ਚੜਦੇ ਵੱਲ ਤੁਸਾਂ ਨਵਾਜ ਗੁਜ਼ਾਰੀ ਏ ਅਜੋ ਹੋ ਬੰਦਾ ਕੰਮ ਕੋਈ ਗਲਤ ਕਰੇ ਫਿਰ ਦੱਸੋ ਤਾਂ ਉਸਦੀ ਹਾਮੀ ਕੌਣ ਭਰੇ ਪੀਰ ਜੀ ਫਿਰ ਦੱਸੋ ਖਾਇਓ ਦੀ ਹਾਮੀ ਕੌਣ ਭਰੇ ਵਜੀ ਸਾਡੇ ਦਿਲਾਂ ਨੂੰ ਭਾਰੀ ਏ ਕਿਉਂ ਚੜਦੇ ਵੱਲ ਤੁਸਾਂ ਨਵਾਜ ਗੁਜ਼ਾਰੀ ਏ ਪੀਰ ਜੀ ਕਿਉਂ ਚੜਦੇ ਵੱਲ ਤੁਸਾਂ ਨਵਾਜ ਗੁਜ਼ਾਰੀ ਏ ਵਡੇਰਿਆਂ ਤੋਂ ਹੀ ਚੱਲਦੀ ਰੀਤਾਂ ਨੇ ਕਿਉਂ ਚੜਦੇ ਵੱਲ ਪਾਈਆ ਆਪ ਪਰੀਤਾਂ ਨੇ ਪੀਰ ਜੀ ਕਿਉਂ ਚੜਦੇ ਵੱਲ ਪਾਈਆ ਆਪ ਪਰੀਤਾਂ ਨੇ ਦੱਸੋ ਹਕੀਕਤ ਸਾ
اپنے دھرم نال کیتا جے انصاف نہیں کدے شرم نہ کرنا تھونوں معاف نہیں پیر جی کدے شرم نہ کرنا تھونوں معاف نہیں اے کالا تو ہویا پہلی واری اے کیوں چردے ول تساں نواز گزاری اے پیر دی کیوں چردے ول تساں نواز گزاری اے اے آیا کے بسے ہور کی کہنا اے کو تساں دے اساں ہن نہ رہنا اے پیر جی تھوڑے کو دسو سا ہور کی لینا اے کہنا گروپ نہیں نبڑی تساں نال یاری اے کیوں چردے ول تساں نواز گزاری اے پیر دی کیوں چردے ول تساں نماز گزاری اے سجد پیکھن شاہ نو اودے مریداں نے اکٹھے ہو کے چار شفیرے کھڑ کے گلے شکوے کردے آکھیا فقیر جی تہاڈی جڑی اوستھا شاید بزرگ ہو چکی ہے تہانوں پتہ نہیں لگا اج کہ تسی کیڑی دشا نو سجدہ کر رہے گرو کے پاور اتہاس کا ستکار کردیا ہوا بہت ہی ستکار یوگ شہید بابا دیپ سنگھ جی گتکے والے میرے نوجوان ویرا والوں جڑے بہت ہی ودیا سونے ڈھنگ نال اپنی کلا کا پردرشن کر رہے ہیں انہوں والوں بہت سارا دوبارہ پھر جتھے نو مان بھیجیا گیا ستگرو چڑھتی کلا بخش کرنا جدو آخیا نا مریض نے کٹھے ہو کے فقیر جی اج تھی کافر بن گئے ہو کافروں والے کام کر رہے ہو چڑھتے والے پاس نو ہندو لوگ نمسکار کرتے ہیں متھے ٹیکتے ہیں پر جڑا خدا دا گھر ہے مکہ وہ پچھم وچ ہے اج تسی اپنے دھرم دے وروہ وچ کام کیوں کیتا ہے تے جدو پلکاں کھولیاں سجد پیکھن شاہ نے بھئی ایک مرید نہیں کوئی ایک چیلا ہے گلا شکواری کر رہا اعتراض نہیں کر رہا ساری منڈلی آلے دوالے کٹھی ہوئی کھڑی اعتراض کرن واسطے پلکاں چک کے تاہا سارے ولی تک کے پیار دی درشتی پاؤندے ہاں تے خدا دے رنگ وچ رنگی روح نے آکھیا او پیار والے ہو او میرے مریدو جنوں میں ہر روز پچھن چ سجدہ کردا سی او خدا دی جوت او خدا او اللہ تعالی اج چڑھتے دے وچ پرگٹ ہویا مرید کہن لگے اسی کیویں منیے کہن لگا مننا نہ مننا تہاڈی مرضی ہے پر او خدا دا نور چڑھتے دے وچ پرگٹ ہو گیا میں تہانوں آنکھوں تا چل کے درشن وی کرا لیاں پر ایک موڑ کے جواب مریداں نے شنکا دور کرن واسطے جویں خدا دے پیارے دی خدا دے نور دی وڈیائی کردا ہویا سجد بھیکھن شاہ اپنے چیلیاں نوں کہہ رہیا ہے انہاں لینا دا ویروا بھائی جگروپ سنگھ بھائی امرجیت سنگھ کوتا راہ دیکھا پلے کیوں کر رہے کہنے لگے بھیکھ میں شفیر ہس کے پر میں متوڑ لگے سچ دس کے پر میں متوڑ لگے سچ دس کے جڑی جان چل آ گیا حضور دے او تو چل آ گیا اللہ دا نور دے او تو چل آ گیا اللہ دا نور دے لگے بھیکھ میں شفیر ہس کے پر میں متوڑ لگے سچ دس کے پر میں متوڑ لگے سچ دس کے ساری جان چل آ گیا حضور دے او تو چل آ گیا اللہ دا نور دے او تو چل آ گیا اللہ دا نور دے پاسے نہیں ہر پاسے ہر پاسے واسدا پے دے ہوئے اپنا کسے نہ دسدا پے دے ہوئے اپنا کسے نہ دسدا او گل سچی کہ بوٹی کوری دے منو گل سچی کہ بوٹی کور دے او تو چل آ گیا اللہ دا نور دے او تو چل آ گیا اللہ دا نور دے مکھ تو بچن کرے کھاو گوج کھوفی خدا تو ڈریے کھاو گوج کھوفی خدا تو ڈریے کریو ہوندا بہت مگر اڑ دے او
ਕਿਰਪਾ ਕਰਕੇ ਕਵਿਸ਼ਰੀ ਜੱਥੇ ਵਾਲੇ ਵੀਰਾਂ ਨੂੰ ਚਾਹ ਪਾਣੀ ਛਕਾਉਣ ਦੀ ਕਿਰਪਾਲਤਾ ਕਰਿਓ ਤੇ ਇਸ ਤੋਂ ਉਪਰੰਤ ਪ੍ਰਬੰਧਕਾਂ ਨੂੰ ਬੇਨਤੀ ਆ ਕਿ ਜਿੱਥੇ ਜਿੱਥੇ ਸੰਗਤ ਬੈਠੀ ਆ ਬੀਬੀਆਂ ਭੈਣਾਂ ਇੱਥੇ ਬੈਠੀਆਂ ਰਹਿਣ ਕਿਸੇ ਨੇ ਉੱਠ ਕੇ ਨਹੀਂ ਗਾਹ ਹੋਣਾ ਕਿਉਂਕਿ ਇੱਕ ਦੋ ਐਟਮਾਂ ਹੁਣ ਗੱਤਕੇ ਵਾਲੇ ਵੀਰ ਜੀ ਕਰਨਗੇ
ਗੁਰਮਖ ਵੀਰਾਂ ਨੂੰ ਤੇ ਸਾਧ ਸੰਗਤ ਜੀ ਪਾਲਕੀ ਸਾਹਿਬ ਦੇ ਅਗਲੇ ਪਾਸੇ ਜਾ ਉੜੋ ਮੇਰਾ ਵੀਰ ਸਾਰੇ ਇੱਥੇ ਆਪਾਂ ਹੁਣ ਅੰਨ ਪਾਣੀ ਛਕਣਾ ਤੇ ਸੰਗਤਾਂ ਦੀ ਸੇਵਾ ਨੂੰ ਸਫਲਿਆ ਕਰਨਾ ਇੱਕ ਬੇਨਤੀ ਹੋਰ ਆ ਜੀ